गुड मॉर्निंग स्टूडेंट। आज आपां वनगी पुस्तक दे विचों जो चैप्टर पढ़ांगे वो चैप्टर है जन्मदिन। जन्मदिन चैप्टर दे नाम तो आपां नूं इदां ही लगदा है कि शायद किसी बच्चे दे जां किसी दे जन्मदिन दे बारे कहानी होगी, पर इदां बिल्कुल नहीं है। ये जो वार्तक हैगा या ये लिखा हुआ है प्रोफेसर सुविंदर सिंह उप्पल जी दे वल्लों। इस वार्तक दे विच इस कहानी दे विच लेखक ने यह दसन की कोशिश की है कि माँ बाप हमेशा अपने बच्चों दियां इच्छावां पूरियां करन विच लगे रहिंदे आ, ते जदों उह उहनां दियां इच्छावां पूरियां करदे आ ते अपनियां इच्छावां नूं मार लैंदे आ, क्योंकि उहनां नूं बच्चों की खुशी दे विच एक अलग ही तरह का सोहज प्राप्त हुंदा आ, सोहज हुंदा आ आनंद। तो इस तरह की कुछ कहानी जी है जन्मदिन, ये उपर प्रोफेसर सुविंदर सिंह उप्पल जी ने बहुत सारे विचार सांझे किए। कहानी की शुरुआत है कि इस कहानी का मुख्य पात्र जुगल प्रसाद, जुगल प्रसाद उसकी पत्नी का नाम देवकी, उसके चार बच्चे हैं। चारा के बच्चों एक बच्चे का नाम हैगा ज्योति। ये कहानी ज्योति जो उसका बच्चा आद इर्द गुर्द ही घूमती। ज्यों ही जुगल प्रसाद की 5 रुपए तनखा वधी। जुगल प्रसाद एक दफ्तर दे विच नौकरी करता सी, उसके तनखा दे विच वाधा होया 5 रुपए का वाधा। उस अपने सब तो छोटे लड़के ज्योति नूं मुढ़ तो ही अंग्रेजी पढ़ाई जान वाले ते नवीं विद्यक व्योंता अनुसार चल रहे किसी स्कूल विच दाखिल कराउण दी चिर सोची कदर पूरी करनी चाहिए। जुगल प्रसाद हमेशा ही चाहता सी कि जिहदा उहदा सब तो छोटा लड़का आ ज्योति, उसनू वह अंग्रेजी स्कूल दे विच दाखला दवाना चाहता सी, भाव अंग्रेजी स्कूल दे विच पढ़ाउणा चाहता सीगा। यह कदर इच्छा उहदी बहुत चिरदी सीगी, पर उसकी पत्नी तो पति की तनखाह वधण दे कई दिनां दी लगी आस राही घर दीआं कई थोड़ा पूरियां करन दी सोची बैठी सी। दूजे पासे उसकी पत्नी नूं इह आस सी कि मेरे पति की तनखाह दे विच आमदन दे विच 5 रुपए का वाधा हो जाना है, ते उन्हें घर दीआं कई लोड़ां पूरियां करन दी सोच बैठी सी। ज्योति नूं अजिहे अंग्रेजी स्कूल विच दाखल कराउण दी गल सुण के देवकी कुछ चिर लई सोची पै गई। जदों जुगल प्रसाद ने अपनी पत्नी नूं कहा कि मैं इस बच्चे नूं अंग्रेजी स्कूल दे विच जिथे नवें तरीके दे नाल पढ़ाई करवाई जाती है, विद्या दिखती जाती है, उत्थे मैं इसनू दाखिल करवाना चाहता हूँ, पर अजिही गल सुन के देवकी कुछ चिर लई सोची पै गई। पर आखिर ये आखे बिना ना रह सकी। मैं तो कहनी हाँ ज्योति नूं किसी छोटे मोटे स्कूल दे विच दाखला दे, असी कित्थों भर सकने हाँ 5 रुपए महीना फीस। उस स्कूल दे विच जिहड़ी महीने की जिहड़ी मंथली फीस सीगी वह 5 रुपए सी। ते विच देखो कि अज के समय के 5 रुपए तो उस समय के 5 रुपए की कितनी अहमियत थी। ओए भलीए लोके, ये जिहड़ी 5 रुपए तनखाह वधी है इहो समझ लै कि वधी नहीं, तू यही समझ लवीं कि तनखाह वधी ही नहीं, उही 5 रुपए आपां ज्योति की फीस वास्ते दे दिया करांगे। हाए हाए इंज ना आखो, ते ज्योति नूं चावां मलारां नाल नवीआं व्योंता अनुसार चल रहे लागले स्कूल दे विच दाखला करा दिता। जुगल प्रसाद जिथे यह चाहता सी कि उसका लड़का अंग्रेजी विच प्रवीण हो, प्रवीण का भाव हैगा इंटैलीजेंट हुशियार, उससे वह ज्यादा इस करके अजिहे स्कूल विच मुंडे नूं दाखिल करवाउणा जरूरी समझदा सी जिथे हर शख्सियत नूं पुंगरन लई लोड़ींदी तरह के अवसर दिते जाते हैं। कदे कदे वह दफ्तर जाण समें घरों कुछ सवेरे तुर जाता सी, कुछ वेले पहला ही तुर पैंदा सी, ते अजिहे स्कूलां दे बाहर खलो के वेखदा सी कि बच्चे चंगे कपड़े पाए, ऊंच नीच ते बेलाग निखरे पुखरे हौली हौली इक दूजे नाल गल्लां करदे आपस विच प्यार नाल खेडां खेडदे उसनूं नजर आउंदे सन, ते बिना झिझक ओह हर इक दे नाल गल्लां कर लैंदे अते उत्साह पूर्वक अपने आप ते पूरा भरोसा होण कारण ओह अवसर अनुसार गल सोच सकदे सीगे। इहो जिहियां ही कुछ गल्लां सन जिन्हां कारण जुगल प्रसाद दी चिरकोणी सदर सी, चिरकोणी बहुत चिर दी,
ਕਿ ਉਹ ਵੀ ਆਪਣੇ ਨਿੱਕੇ ਲੜਕੇ ਨੂੰ ਅਜਿਹੇ ਸਕੂਲ ਦੇ ਵਿੱਚ ਦਾਖਲ ਕਰਾਏ। ਇਹਨਾਂ ਸਕੂਲਾਂ ਵਿੱਚ ਪੜ੍ਹਾਉਣ ਨੂੰ ਤਾਂ ਹਰ ਇੱਕ ਦਾ ਦਿਲ ਕਰਦਾ ਆ, ਪਰ ਪੜ੍ਹਾ ਕੋਈ ਕੋਈ ਹੀ ਸਕਦਾ ਆ, ਕਿਉਂ ਜੋ ਇਹਨਾਂ ਸਕੂਲਾਂ ਦੀਆਂ ਮੁੱਛਾਂ ਦਾੜੀ ਤੋਂ ਵੀ ਵੱਡੀਆਂ ਹੁੰਦੀਆਂ ਹਨ। ਇਹਦਾ ਭਾਵ ਹੈਗਾ ਆ ਕਿ ਦਾਖਲਾ, ਵਰਦੀ, ਖੇਡਾਂ ਦੀ ਫੀਸ, ਖਾਣ ਪੀਣ ਦੇ ਪੈਸੇ ਆਦਿ ਕੁਝ ਅਜਿਹੀਆਂ ਰਕਮਾਂ ਹਨ ਜਿਨ੍ਹਾਂ ਨੂੰ ਦੇਣ ਨਾਲ ਹੀ ਮਨੁੱਖ ਦਾ ਤਾਂ ਚੁੰਮਣ ਨਿਕਲ ਜਾਂਦਾ ਆ, ਪਰ ਮਨੁੱਖ ਦਾ ਖਰਚਾ ਬਹੁਤ ਹੁੰਦਾ ਆ। ਪਰ ਜੁਗਲ ਪ੍ਰਸ਼ਾਦ ਇਰਾਦੇ ਦਾ ਪੱਕਾ ਸੀ, ਇਸ ਕਰਕੇ ਉਸ ਇੱਧਰੋਂ ਮੰਗ ਤੰਗ ਕੇ ਬੜੀ ਮੁਸ਼ਕਿਲ ਦੇ ਨਾਲ ਇਕੱਠੇ ਕੀਤੇ 40 ਰੁਪਏ ਦੇਣ ਵਾਲੇ ਜਰਾਂ ਕਿਉਂ ਜਾਣਾ ਕੀਤੀ। ਮੁੰਡੇ ਨੂੰ ਸਕੂਲ ਵਿੱਚ ਦਾਖਲ ਕਰਾ ਕੇ ਉਹ ਬਹੁਤ ਖੁਸ਼ ਹੋਇਆ। ਅੱਜ ਉਹ ਮਾਣ ਨਾਲ ਤੁਰ ਰਿਹਾ ਸੀ। ਉਹ ਸੋਚਦਾ ਸੀ ਜੋਤੀ ਇਹੋ ਜਿਹੇ ਨਿਖਰੇ ਤੇ ਸਾਫ਼ ਵਾਤਾਵਰਨ ਵਿੱਚ ਪੜ੍ਹ ਕੇ ਬਹੁਤ ਹੀ ਲਾਇਕ ਬਣ ਜਾਏਗਾ। ਠੀਕ ਹੈ, ਸੋ ਉਸਨੇ ਆਪਣੇ ਪੁੱਤਰ ਦਾ ਦਾਖਲਾ ਅੰਗਰੇਜ਼ੀ ਸਕੂਲ ਦੇ ਵਿੱਚ ਕਰਵਾ ਦਿੱਤਾ। ਆਜ਼ਾਦ ਭਾਰਤ ਦਾ ਉਹ ਇੱਕ ਵੱਡਾ ਤੇ ਚੰਗਾ ਅਫਸਰ ਬਣ ਜਾਵੇਗਾ, ਉਹਦੀ ਸੋਚ ਸੀ। ਸਾਡੇ ਉੱਠ ਰਹੇ ਭਾਰਤ ਨੂੰ ਅਜਿਹੇ ਅਫਸਰਾਂ ਦੀ ਸਖ਼ਤ ਲੋੜ ਆ। ਸਾਡੇ ਭਾਰਤ ਲਈ ਜੋਤੀ ਜੋਤ ਬਣ ਕੇ ਦਿਖਾ ਦੇਗਾ। ਉਹਨੇ ਬਹੁਤ ਵੱਡੇ ਵੱਡੇ ਸੁਪਨੇ ਆਪਣੇ ਮਨ ਦੇ ਵਿੱਚ ਸੋਚ ਲਏ ਸਨ। ਜੋਤੀ ਜਿੱਥੇ ਲਾਇਕ ਸੀ ਉੱਥੇ ਸੋਨਾ ਵੀ ਰੱਜ ਪੁੱਜ ਗਈ ਸੀ। ਉਸਦੀ ਉਸਤਾਨੀ ਤੋਂ ਬਾਅਦ ਉਸਦੀ ਅਧਿਆਪਕ ਸਾਫ਼ ਤੇ ਚਿੱਟੇ ਕੱਪੜਿਆਂ ਵਿੱਚ ਚਮਕੇ ਉਸਦੇ ਰੂਪ ਸੁੰਦਰ ਨਕਸ਼ਾਂ ਨੂੰ ਦੇਖ ਕੇ ਪਿਆਰ ਕੀਤੇ ਬਿਨਾਂ ਨਾ ਰਹਿ ਸਕਦੀ। ਉਹ ਉਸਦਾ ਉਚੇਚਾ ਧਿਆਨ ਰੱਖਦੀ ਤੇ ਮਹੀਨੇ ਪਿੱਛੋਂ ਜਦੋਂ ਉਸਦਾ ਇਮਤਿਹਾਨ ਹੋਇਆ ਤਾਂ ਜੋਤੀ ਸਾਰੇ ਜਮਾਤੀਆਂ ਤੋਂ ਹਰ ਗੱਲ ਵਿੱਚ ਅੱਗੇ ਸੀ। ਉਸਦੀ ਪ੍ਰਿੰਸੀਪਲ ਨੇ ਰਿਪੋਰਟ ਵਿੱਚ ਖੁਸ਼ੀ ਪ੍ਰਗਟ ਕਰਨ ਦੇ ਨਾਲ ਜੁਗਲ ਪ੍ਰਸ਼ਾਦ ਨੂੰ ਅਜਿਹੇ ਕਾਬਿਲ ਤੇ ਲਾਇਕ ਪੁੱਤਰ ਦਾ ਪਿਓ ਹੋਣ ਤੇ ਵੀ ਵਧਾਈ ਕਰੀ। ਹੁਣ ਤਾਂ ਜੁਗਲ ਪ੍ਰਸ਼ਾਦ ਆਪਣੇ ਵਰਗਾ ਖੁਸ਼ਕਿਸਮਤ ਪਿਓ ਕਿਸੇ ਨੂੰ ਨਹੀਂ ਸੀ ਸਮਝਦਾ। ਦਫ਼ਤਰ ਦੇ ਵਿੱਚ ਉਹ ਆਪਣੇ ਕਲਰਕ ਸਾਥੀਆਂ ਨਾਲ ਜੋਤੀ ਦੀ ਲਿਆਕਤ ਬਾਰੇ ਬੜੇ ਮਾਣ ਨਾਲ ਗੱਲਾਂ ਕਰਦਾ ਅਤੇ ਘਰ ਵਿੱਚ ਉਹ ਬਾਕੀ ਦੇ ਧੀਆਂ ਪੁੱਤਰਾਂ ਨੂੰ ਜੋਤੀ ਵਰਗਾ ਲਾਇਕ ਬਣਨ ਦੀ ਪ੍ਰੇਰਨਾ ਦਿੰਦਾ ਰਹਿੰਦਾ। ਦੇਵਕੀ ਨੂੰ ਕਈ ਕਈ ਵਾਰ ਕਹਿੰਦਾ, ਮੈਂ ਕਹਿੰਦਾ ਸੀ ਨਾ ਕਿ ਜੋਤੀ ਸਾਰੇ ਖਾਨਦਾਨ ਦਾ ਨਾਮ ਰੋਸ਼ਨ ਕਰੇਗਾ ਤੇ ਜੋਤੀ ਉਹਨਾਂ ਦੀਆਂ ਉਮੀਦਾਂ ਤੇ ਖਰਾ ਨਿਕਲਿਆ। ਇਹ ਗੱਲ ਸੁਣ ਕੇ ਉਸਦੀ ਪਤਨੀ ਦੇਵਕੀ ਵੀ ਆਪਣੇ ਆਪ ਉੱਤੇ ਦਿਲ ਹੀ ਦਿਲ ਵਿੱਚ ਇਸ ਗੱਲ ਤੇ ਮਾਣ ਕਰਦੀ ਕਿ ਆਖਿਰ ਇਹੋ ਜਿਹਾ ਲਾਇਕ ਚੰਨ ਪੁੱਤਰ ਜੰਮਿਆ ਤਾਂ ਮੈਂ ਹੀ ਹਾਂ ਨਾ। ਹਾਲਾਂ 6 ਮਹੀਨੇ ਹੀ ਲੰਘੇ ਸਨ ਕਿ ਇੱਕ ਦਿਨ ਜੋਤੀ ਪ੍ਰਿੰਸੀਪਲ ਦੀ ਇੱਕ ਚਿੱਠੀ ਲਿਆਇਆ। ਜੁਗਲ ਪ੍ਰਸ਼ਾਦ ਉਸਨੂੰ ਪੜ੍ਹਦਿਆਂ ਪੜ੍ਹਦਿਆਂ ਹੀ ਖਿੜ ਪੁੜ ਗਿਆ। ਮੈਂ ਕਿਹਾ, ਸੁਣ ਰਹੀ ਹੈ ਜੋਤੀ ਦੀ ਮਾਂ, ਆਹ ਵੇਖ। ਉਹ ਜੋਤੀ ਨੂੰ ਚੁੱਕ ਕੇ ਰਸੋਈ ਵਿੱਚ ਲੈ ਗਿਆ। ਉਹ ਜੋਤੀ ਨੂੰ ਪਿਆਰ ਤੇ ਪਿਆਰ ਦੇਈ ਜਾ ਰਿਹਾ ਸੀ, ਜਿਵੇਂ ਉਸਨੇ ਅੱਜ ਪਿਆਰ ਦੇਣ ਦਾ ਰਿਕਾਰਡ ਤੋੜ ਕੇ ਹੀ ਰੱਖ ਦੇਣਾ ਹੋਵੇ। ਜੋਤੀ ਵਿਚਾਰਾ ਹੈਰਾਨ ਪਰੇਸ਼ਾਨ ਤੇ ਉਹਦੇ ਮੂੰਹ ਵੱਲ ਵੇਖੀ ਜਾ ਰਿਹਾ ਸੀ। ਉਸ ਬੱਚੇ ਨੂੰ ਨਹੀਂ ਸੀ ਪਤਾ ਕਿ ਉਸ ਚਿੱਠੀ ਦੇ ਵਿੱਚ ਕੀ ਲਿਖਿਆ ਆ। ਮੈਂ ਕਿਹਾ, ਜੀ ਗੱਲ ਤੇ ਦੱਸੋ, ਇੰਨੇ ਕੁਛ ਕਿਉਂ, ਕਿਹੜੇ ਗੱਲੋਂ ਲੱਗਦੇ ਪਏ ਹੋ? ਦੇਵਕੀ ਵੀ ਗੱਲ ਜਾਣ ਕੇ ਇਹ ਖੁਸ਼ੀ ਵਿੱਚ ਛੇਤੀ ਸ਼ਾਮਿਲ ਹੋਣ ਲਈ ਉਤਾਵਲੀ ਹੋ ਰਹੀ ਸੀ। ਚੱਲ ਕਮਰੇ ਵਿੱਚ ਚੱਲ, ਇਹ ਗੱਲ ਜ਼ਰਾ ਆਰਾਮ ਨਾਲ ਦੱਸਣ ਵਾਲੀ ਹੈ। ਤੇ ਜੁਗਲ ਪ੍ਰਸ਼ਾਦ ਜੋਤੀ ਨੂੰ ਉਸੇ ਤਰ੍ਹਾਂ ਚੁੱਕ ਕੇ ਕਮਰੇ ਵਿੱਚ ਆ ਗਿਆ। ਦੇਵਕੀ ਵੀ ਖੁਸ਼ੀ ਲਈ ਤਿਆਰ ਹੁੰਦੀ ਉਤਾਵਲੀ ਪਤੀ ਦੇ ਪਿੱਛੇ ਕਮਰੇ ਵਿੱਚ ਆ ਗਈ, ਜਿਹੜਾ ਮੰਜੇ ਤੇ ਬੈਠ ਗਿਆ। ਜੁਗਲ ਪ੍ਰਸ਼ਾਦ ਮੁਸਕਰਾਇਆ ਕਿ ਕੁਰਸੀ ਉੱਤੇ ਬੈਠ ਕੇ ਆਈ ਚਿੱਠੀ ਨੂੰ ਫੇਰ ਪੜ੍ਹਨ ਲਈ ਐਨਕ ਨੂੰ ਨੱਕ ਉੱਤੇ ਠੀਕ ਜਮਾਉਣ ਲੱਗ ਪਿਆ। ਇੱਕ ਅੱਧਾ ਮਿੰਟ ਲਈ ਉਹ ਅੰਗਰੇਜ਼ੀ ਵਿੱਚ ਲਿਖੀ ਚਿੱਠੀ ਨੂੰ ਫਿਰ ਪੜ੍ਹਦਾ ਰਿਹਾ ਤਾਂ ਜੋ ਸਾਰੀ ਦੀ ਸਾਰੀ ਖੁਸ਼ਖਬਰੀ ਨੂੰ ਆਪਣੇ ਜੀਵਨ ਸਾਥਣ ਨਾਲ ਸਾਂਝੀ ਕਰ ਸਕੇ। ਦੱਸੋ ਵੀ ਨਾ, ਫਿਰ ਦੇਵਕੀ ਨੇ ਇੰਝ ਮੁਸਕਰਾਉਂਦਿਆਂ ਆਖਿਆ ਜਿਵੇਂ ਉਸ ਤੋਂ ਹੋਰ ਉਡੀਕਣਾ ਅਸਹਿ ਹੋ ਰਿਹਾ ਸੀ। ਲੈ ਸੁਣ, ਫਿਰ ਉਸ ਐਨਕ ਉੱਚੀ ਕਰਕੇ ਹੌਲੀ ਹੌਲੀ ਦੇਵਕੀ ਨੂੰ ਸਮਝਾਉਂਦਿਆਂ ਕਿਹਾ, ਐਤਵਾਰ ਨੂੰ ਜੋਤੀ ਦੀ ਪ੍ਰਿੰਸੀਪਲ ਨੇ ਲਿਖਿਆ ਹੈ ਕਿ ਇਸ ਪ੍ਰਾਂਤ ਦੇ ਪ੍ਰਸਿੱਧ ਮੰਤਰੀ ਸ੍ਰੀ ਜਵਾਲਾ ਪ੍ਰਸ਼ਾਦ ਦਾ ਜਨਮ ਦਿਨ ਇੱਥੋਂ ਦੀ ਨਾਗਰਿਕ ਸਭਾ ਨੌਜਵਾਨ ਸਭਾ ਵੱਲੋਂ ਮਨਾਇਆ ਜਾ ਰਿਹਾ ਹੈ। ਸ਼ਹਿਰ ਦੇ 94 ਸਕੂਲਾਂ ਦੇ 2 ਲਾਇਕ ਵਿਦਿਆਰਥੀਆਂ ਨੂੰ ਇਸ ਮੌਕੇ ਉੱਤੇ ਮੰਤਰੀ ਜੀ ਮਿਲਣਾ ਪਸੰਦ ਕਰਨਗੇ। ਕੇਜੀ ਜਮਾਤ ਵਿੱਚੋਂ ਸਾਡੇ ਜੋਤੀ ਨੂੰ ਚੁਣਿਆ ਗਿਆ ਆ, ਇਹ ਉਹਨਾਂ ਨੂੰ ਹਾਰ ਪਾਏਗਾ। ਇਹ ਸੁਣਦਿਆਂ ਸਾਰ ਦੇਵਕੀ ਨੇ ਉੱਠ ਕੇ ਜੋਤੀ ਨੂੰ ਆਪਣੀ ਗੋਦੀ ਵਿੱਚ ਲੈ ਲਿਆ। ਇਹ ਮੇਰਾ ਲਾਲ ਜਾਏਗਾ ਐਡੇ ਵੱਡੇ ਮੰਤਰੀ ਕੋਲ, ਮੈਂ ਸੱਦ ਕੇ ਜਾਵਾਂ। ਫਿਰ ਘੁੱਟ ਕੇ ਜੋਤੀ ਨੂੰ ਛਾਤੀ ਨਾਲ ਲਾ ਲਿਆ। ਦੇਵਕੀ ਦਾ ਚਿਹਰਾ
ਉਸ ਵੇਲੇ ਕਿਸੇ ਤੇਜਸਵੀ ਦੇ ਚਿਹਰੇ ਨਾਲੋਂ ਘੱਟ ਨਹੀਂ ਸੀ ਚਮਕ ਰਿਹਾ। ਤੇਜਸਵੀ ਹੁੰਦਾ ਤੇਜ ਪ੍ਰਕਾਸ਼, ਜਿਹਨਾਂ ਦੇ ਚਿਹਰੇ ਤੇ ਨੂਰ ਹੁੰਦਾ ਆ। ਪਤਨੀ ਨੂੰ ਖੁਸ਼ ਹੁੰਦਿਆਂ ਵੇਖ ਕੇ ਜੁਗਲ ਪ੍ਰਸ਼ਾਦ ਹੋਰ ਗਦਗਦ ਹੋ ਗਿਆ। ਜੋਤੀ ਨੇ ਅੱਜ ਉਸਦੀ ਗੱਲ ਰੱਖ ਵਿਖਾਈ ਸੀ, ਫਿਰ ਉਸ ਅੱਖਾਂ ਮੀਟ ਲਈਆਂ ਤਾਂ ਜੋ ਉਹ ਸਾਰੀ ਖੁਸ਼ੀ ਨੂੰ ਆਪਣੇ ਅੰਦਰ ਸਿੰਜਰ ਲਏ। ਪਰ ਝੱਟ ਹੀ ਅੱਖਾਂ ਖੋਲ੍ਹ ਕੇ ਉਸਨੇ ਦੇਵਕੀ ਨੂੰ ਆਖਿਆ, ਹਾਂ ਸੱਚ ਮੈਂ ਇਹ ਤਾਂ ਤੈਨੂੰ ਦੱਸਣਾ ਹੀ ਭੁੱਲ ਗਿਆ ਕਿ ਜੋਤੀ ਲਈ ਕੁੱਝ ਖਾਸ ਤਰ੍ਹਾਂ ਦੇ ਕੱਪੜੇ ਤਿਆਰ ਕਰਨੇ ਆ ਉੱਥੇ ਪਾ ਕੇ ਜਾਣ ਲਈ। ਫਿਰ ਐਨਕ ਠੀਕ ਕਰਕੇ ਚਿੱਠੀ ਨੂੰ ਪੜ੍ਹਦਿਆਂ ਹੀ ਆਖਦਾ ਗਿਆ, ਚਿੱਟੀ ਕਮੀਜ਼, ਚਿੱਟੀ ਨਿੱਕਰ, ਚਿੱਟੀਆਂ ਜੁਰਾਬਾਂ ਤੇ ਕੁਛ ਮੈਰੀ ਹਾਰ। ਇਹਨਾਂ ਚੀਜ਼ਾਂ ਦੇ ਨਾਂ ਸੁਣਦਿਆਂ ਹੀ ਦੇਵੀ ਦੀ ਖੁਸ਼ੀ, ਦੇਵਕੀ ਦੀ ਖੁਸ਼ੀ ਕਾਫੂਰ ਹੋ ਗਈ। ਉਸਦੇ ਮੂੰਹ ਉੱਤੇ ਜਿਹੜਾ ਖੇੜਾ ਆ ਗਿਆ ਸੀ, ਖੇੜਾ ਹੁੰਦਾ ਆ ਖੁਸ਼ੀ, ਉਹ ਰੁਕ ਗਿਆ ਤੇ ਫਿਰ ਹੌਲੀ ਹੌਲੀ ਉਹੀ ਖੇੜਾ ਥਾਂ ਚਿੰਤਾ, ਦੁੱਖ ਤੇ ਕਲੇਸ਼ ਨੇ ਮੰਨ ਲਏ। ਉਸ ਇੰਜ ਅਨੁਭਵ ਕੀਤਾ ਕਿ ਜਿਵੇਂ ਉਹ ਖੇੜੇ ਦੇ ਮਹਿਲ ਨੂੰ ਦੂਰੋਂ ਵੇਖ ਕੇ ਖੁਸ਼ ਹੋ ਗਈ ਸੀ, ਅਤੇ ਜਿਉਂ ਹੀ ਉਸਨੇ ਖੁਸ਼ੀ ਖੁਸ਼ੀ ਉਸਦੇ ਅੰਦਰ ਪੈਰ ਧਰਨ ਲਈ ਚੁੱਕਿਆ, ਕਿਸੇ ਨੇ ਅਚਾਨਕ ਖੇੜੇ ਦੇ ਮਹਿਲ ਦਾ ਦਰਵਾਜ਼ਾ ਹੀ ਬੰਦ ਕਰ ਦਿੱਤਾ। ਭਾਵ ਇੰਨਾ ਸਾਰਾ ਕੁਛ ਪਤਾ ਲੱਗਣ ਦੇ ਬਾਅਦ ਉਹਨੂੰ ਲੱਗਦਾ ਸੀ ਕਿ ਘਰ ਦੇ ਵਿੱਚ ਖਰਚਾ ਬਹੁਤ ਹੋਣ ਵਾਲਾ ਆ, ਤੇ ਉਹਨਾਂ ਦੀ ਖੁਸ਼ੀ ਜਿਹੜੀ ਸੀ ਇੱਕਦਮ ਦੁੱਖ ਦੇ ਮਾਹੌਲ ਦੇ ਵਿੱਚ ਬਦਲ ਗਈ। ਕੀ ਗੱਲ ਹੈ, ਉਦਾਸ ਹੋ ਗਈ? ਜੁਗਲ ਪ੍ਰਸ਼ਾਦ ਨੂੰ ਇਸ ਖੁਸ਼ੀ ਦੀ ਕੜੀ ਸਮੇਂ ਉਸਦਾ ਬਿੱਲ ਬਤੌਰੀ ਵਰਗਾ ਮੂੰਹ ਜਰਾ ਨਾ ਪਾਇਆ। ਮੈਂ ਸੋਚਦੀ ਹਾਂ ਇਹਨਾਂ ਚੀਜ਼ਾਂ ਵਾਸਤੇ ਪੈਸੇ ਕਿੱਥੋਂ ਲਵਾਂਗੇ? ਅੱਜ ਤੇ ਮਹੀਨੇ ਦੀ 26 ਤਰੀਕ ਹੈ, ਕੱਲ ਮਸਾਂ 10-12 ਆਨੇ ਪਏ ਆ ਦਾਲ ਸਬਜ਼ੀ ਲਈ। ਹਾਲਾਂ ਤਾਂ ਪਿਛਲੇ ਮੰਗੇ 40 ਵੀ ਨਹੀਂ ਉਤਰੇ, ਜਿਹੜੀ 40 ਰੁਪਏ ਉਸਨੇ ਕਿਸੇ ਕੋਲੋਂ ਥੁੜ ਫੜ ਕੇ ਜੋਤੀ ਦਾ ਦਾਖਲਾ ਦਿੱਤਾ ਸੀ। ਇਹ ਕਰੜੀ ਅਸਲੀਅਤ ਨੇ ਤਾਂ ਜਿਵੇਂ ਜੁਗਲ ਪ੍ਰਸ਼ਾਦ ਨੂੰ ਹੇਠਾਂ ਪਟਾਕ ਮਾਰਿਆ ਹੋਵੇ, ਇਹ ਬਿਲਕੁਲ ਸੱਚਾਈ ਸੀ। ਉਹ ਤਾਂ ਹਾਲਾਂ ਤੇ ਖੇੜੇ ਦੇ ਗਗਨ ਉੱਤਰੇ ਹੀ ਪਿਤਰੀ ਪਿਆਰ ਦੇ ਖੰਭ ਲਾਈ ਉਡਾਰੀਆਂ ਲਾਈ ਜਾ ਰਿਹਾ ਸੀ। ਇਸ ਦਾ ਤਾਂ ਜ਼ਰੂਰੀ ਪਾਸੇ ਪਹਿਲਾਂ ਧਿਆਨ ਹੀ ਨਹੀਂ ਗਿਆ। ਜਿਵੇਂ ਸਵਾਦਿਸ਼ਟ ਭੋਜਨ ਲਈ ਜਲਦੀ ਜਲਦੀ ਖਾਂਦਿਆਂ ਦੰਦ ਹੇਠ ਆ ਕੇ ਕੱਟੀ ਗਈ ਜੀਵ ਸਾਰੇ ਦਾ ਸਾਰਾ ਸਵਾਦ ਮਾਰ ਦਿੰਦੀ ਆ, ਇਸੇ ਤਰ੍ਹਾਂ ਇਸ ਖਰਚੇ ਦੀ ਗੱਲ ਨੂੰ ਸੁਣ ਕੇ ਬੇਸਵਾਦੀ ਜਗਲ ਪ੍ਰਸ਼ਾਦ ਨੇ ਦੇਵਕੀ ਦੀ ਅਕਲੀਅਤ ਵਰਗੀ ਕੌੜੀ ਗੱਲ ਸੁਣ ਕੇ ਅਨੁਭਵ ਕੀਤੀ। ਉਸਨੂੰ ਆਪਣੀ ਤੰਗ ਮਾਇਕ ਮਤਲਬ ਕਿ ਜਿਹੜੀ ਉਹਨਾਂ ਦੀ ਆਰਥਿਕ ਸਥਿਤੀ ਸੀ ਬਹੁਤ ਮਾੜੀ ਸੀ, ਬਹੁਤ ਤੰਗੀ ਸੀ ਘਰ ਦੇ ਵਿੱਚ, ਉੱਤੇ ਬੜੀ ਖਿੱਜ ਆਈ ਜਿਹੜੀ ਕਦਮ ਕਦਮ ਉੱਤੇ ਉਸਦਾ ਰਾਹ ਆਉਣ ਰੋਕਦੀ ਸੀ। ਫਿਰ ਉਸਦੀ ਇਹ ਖਿੱਜ ਕ੍ਰੋਧ ਬਣ ਕੇ ਦੇਵਕੀ ਉੱਤੇ ਵਰਤੀ, ਬਸ ਤੂੰ ਤਾਂ ਹਰ ਵੇਲੇ ਇਹ ਰੋਣੇ ਰੋਂਦੀ ਰਿਹਾ ਕਰ, ਲੋਕੀ ਇਹੋ ਜਿਹੇ ਮੌਕਿਆਂ ਲਈ ਤਾਂ ਤਰਸਦੇ ਆ, ਤੂੰ ਹੈ ਕਿ ਨਾ ਬਸ। ਓਹੋ ਤੁਸੀਂ ਤੇ ਐਵੇਂ ਪਏ ਗਰਮ ਹੁੰਦੇ ਹੋ ਕਿ ਮੈਂ ਨੀ ਚਾਹੁੰਦੀ ਮੇਰੇ ਨਾਲ ਦੀ ਸ਼ਾਨ ਵਧੇ। ਇਹਨਾਂ ਚੀਜ਼ਾਂ ਦਾ ਇੰਤਜ਼ਾਮ ਕਰਨ ਨਾਲ ਹੀ ਹੋਣਾ ਆ, ਐਵੇਂ ਥੁੱਕਾਂ ਨਾਲ ਵੜੇ ਨਹੀਂ ਪੱਕਦੇ। ਇਹ ਬੇਟਾ ਅਖਾਣ ਆ ਕਿ ਥੁੱਕਾਂ ਦੇ ਨਾਲ ਵੜੇ ਨਹੀਂ ਪਕਾਏ ਜਾਂਦੇ। ਭਾਵੇਂ ਕੁੱਝ ਹੋ ਜਾਏ ਇਹਨਾਂ ਚੀਜ਼ਾਂ ਦਾ ਇੰਤਜ਼ਾਮ ਮੈਂ ਕਰਕੇ ਹੀ ਛੱਡਾਂਗਾ। ਇਹ ਗੱਲ ਜੁਗਲ ਪ੍ਰਸ਼ਾਦ ਨੇ ਪ੍ਰਸ਼ਾਦ ਦੇ ਬੜੀ ਦ੍ਰਿੜਤਾ ਦੇ ਨਾਲ ਕਹੀ ਕਿ ਬੇਟਾ ਅੱਜ ਆਪਾਂ ਇਹ ਚੈਪਟਰ ਦੇ ਨੂੰ ਇੱਥੇ ਤੱਕ ਹੀ ਪੜ੍ਹਾਂਗੇ, ਤੇ ਇਹਦੇ ਵਿੱਚ ਆਪਾਂ ਪੜ੍ਹਿਆ ਹੈਗਾ ਆ ਕਿ ਕਿਸ ਤਰ੍ਹਾਂ ਅੰਗਰੇਜ਼ੀ ਸਕੂਲਾਂ ਦੇ ਵਿੱਚ ਮਾਂ ਬਾਪ ਨੂੰ ਲੱਗਦਾ ਆ ਕਿ ਸਾਡੇ ਵਿਦਿਆਰਥੀਆਂ ਦਾ ਭਵਿੱਖ ਜਿਹੜਾ ਹੈਗਾ ਆ ਉਹ ਉਜਵਲ ਹੋ ਜਾਏਗਾ, ਕਿਉਂਕਿ ਉੱਥੇ ਬਹੁਤ ਹੀ ਨਵੀਆਂ ਤਕਨੀਕਾਂ ਦੇ ਨਾਲ ਆਧੁਨਿਕ ਵਿਉਂਤਾਂ ਦੇ ਨਾਲ ਪੜ੍ਹਾਇਆ ਜਾਂਦਾ ਆ, ਜਿੱਥੇ ਬੱਚੇ ਦਾ ਆਤਮ ਸਨਮਾਨ ਸੈਲਫ ਕੋਨਫੀਡੈਂਸ ਆ ਉਹਦੇ ਵਿੱਚ ਵਾਧਾ ਹੁੰਦਾ ਆ। ਬਹੁਤ ਸਾਰੀਆਂ ਐਕਟੀਵਿਟੀਜ਼ ਗਤੀਵਿਧੀਆਂ ਕਰਵਾਈਆਂ ਜਾਂਦੀਆਂ ਆ, ਤੇ ਇਹਦੇ ਵਿੱਚ ਦੱਸਿਆ ਆ ਕਿ ਉਹਨਾਂ ਦੀ ਘਰ ਦੀ ਹਾਲਤ ਜਿਹੜੀ ਸੀਗੀ ਥੋੜ੍ਹੀ ਜਿਹੀ ਖਰਾਬ ਸੀਗੀ, ਫਾਈਨੈਂਸ਼ੀਅਲ ਜਿਹੜੀ ਸੀਗੀ ਉਹਨਾਂ ਦੇ ਤੌਰ 'ਤੇ ਉਹ ਕੁੱਝ ਉਹਦੇ ਵੱਲੋਂ ਘੱਟ ਸੀਗੇ। ਸੋ ਬੇਟਾ ਅੱਜ ਦਾ ਪਾਠ ਜਿਹੜਾ ਆਪਾਂ ਪੜ੍ਹਿਆ ਆ ਇਹਨੂੰ ਦੁਬਾਰਾ ਤੋਂ ਫੇਰ ਰੀਡ ਕਰਨਾ।